A very good day, students. So today we are starting with our next part under interspecific interrelationships. So this is mutualism. So बच्चों जी mutualism है, that is a very important kind of positive interaction between the two different species. So सब तो पहली तो गल है कि बच्चों भी this is an interspecific interaction and ਇਹ ਦੋ species ਦੇ ਵਿੱਚ positive interaction ਹੈ. So that's why it is called as mutualism. So ਇੱਕ ਦੂਜੇ ਵਾਸਤੇ ਕੰਮ ਕਰਨਾ ਇਹਦੀ ਇੱਕ ਖਾਸ ਗੱਲ ਹੈਗੀ ਹੈ, ਠੀਕ ਹੈ. ਸੋ ਇਹਦੇ ਵਿੱਚ ਜੇ ਆਪਾਂ ਲੈ ਕੇ ਚੱਲੀਏ ਕਿ ਵੀ ਹੈਵ ਦੀ ਸਪੀਸ਼ੀਜ਼ ਇਹ ਵੀ ਬੱਚਿਓ ਫਾਇਦੇ ਦੇ ਵਿੱਚ ਆ. ਸੋ ਵੀ ਡਿਨੋਟ ਇਟ ਐਜ਼ ਅ ਪੋਜ਼ਿਟਿਵ ਸਾਈਨ, ਠੀਕ ਹੈ. ਸੋ ਜੇ ਦੂਜੀ ਲੈ ਕੇ ਚੱਲੀਏ ਸਪੀਸ਼ੀਜ਼ ਸਪੋਜ਼ ਬੀ, ਇਹ ਵੀ ਬੱਚਿਓ ਫਾਇਦੇ 'ਚ ਆ. ਇਹਦਾ ਮਤਲਬ ਦੋ ਸਪੀਸ਼ੀਜ਼ ਨੂੰ ਇੰਟਰੈਕਟ ਕਰਨ ਦਾ ਹਮੇਸ਼ਾ ਤੇ ਹਮੇਸ਼ਾ ਹੀ ਫਾਇਦਾ ਹੁੰਦਾ. So both are benefited from this particular kind of interaction. So ਗੱਲ ਇਹ ਹੈਗੀ ਹੈ ਕਿ ਜਿਹੜੀ ਸਪੀਸ਼ੀ A ਹੈ ਸਪੋਜ਼ ਇਹਦੀਆਂ ਬੱਚਿਓ ਕੁਝ ਖਾਸ ਲੋੜਾਂ ਨੇ, ਕੁਝ ਖਾਸ ਨੀਡਸ ਨੇ, ਇਹ ਇਨਵਾਇਰਮੈਂਟ ਤੋਂ ਕੁਝ ਖਾਸ ਚਾਹੁੰਦੀ ਹੈ ਐਂਡ ਉਹ ਜਿਹੜੀਆਂ ਲੋੜਾਂ ਨੇ ਇਹਦੀਆਂ ਉਹ ਸਪੀਸ਼ੀ B ਪੂਰੀਆਂ ਕਰ ਸਕਦੀ ਹੈ. ਸੋ ਸਪੀਸ਼ੀ B ਦੀਆਂ ਜਿਹੜੀਆਂ ਲੋੜਾਂ ਨੇ ਉਹ ਸਪੀਸ਼ੀ A ਪੂਰੀਆਂ ਕਰ ਸਕਦੀ ਹੈ, ਇਸ ਕਰਕੇ ਉਹ ਦੋਵੇਂ ਇਕੱਠੇ ਰਹਿੰਦੇ ਆ. ਸੋ ਜੇ ਮਿਊਚੁਅਲਿਜ਼ਮ ਨੂੰ ਟੈਕਨੀਕਲੀ ਥੋੜ੍ਹਾ ਜਿਹਾ ਡਿਫਾਈਨ ਕਰਨਾ ਹੋਵੇ ਤਾਂ ਇਟ ਇਜ਼ ਅ ਪੋਜ਼ਿਟਿਵ ਇੰਟਰਸਪੈਸਿਫਿਕ ਇੰਟਰੈਕਸ਼ਨ ਇਨ ਵਿਚ ਦ ਮੈਂਬਰਸ ਆਫ ਟੂ ਡਿਫਰੈਂਟ ਸਪੀਸ਼ੀਜ਼ ਫੇਵਰ ਦ ਗਰੋਥ ਐਂਡ ਸਰਵਾਈਵਲ ਆਫ ਈਚ ਅਦਰ. ਇਹਦਾ ਮਤਲਬ ਦੋਵੇਂ ਇੱਕ ਦੂਜੇ ਦੀ ਗਰੋਥ ਨੂੰ ਹੈਲਪ ਕਰਦੇ ਆ ਐਂਡ ਜਿਹੜੀ ਇਹ ਐਸੋਸੀਏਸ਼ਨ ਹੈ ਦੋ ਸਪੀਸ਼ੀਜ਼ ਦੀ ਦੈਟ ਇਜ਼ ਓਬਲੀਗੇਟਰੀ. ਓਬਲੀਗੇਟਰੀ ਰੈਫਰਸ ਟੂ ਕਿ ਜਿਹੜੀ ਕਿ ਜ਼ਰੂਰੀ ਆ. ਇੱਕ ਦੂਜੇ ਤੋਂ ਬਿਨਾਂ ਉਹ ਦੋਵੇਂ ਘਾਟੇ 'ਚ ਰਹਿਣਗੇ ਪਰ ਜਦੋਂ ਦੋਵੇਂ ਇਕੱਠੇ ਹੋਣਗੇ ਤਾਂ ਹਮੇਸ਼ਾ ਫਾਇਦੇ 'ਚ ਹੋਣਗੇ. ਸੋ ਦਿਸ ਕਾਈਂਡ ਆਫ ਇੰਟਰੈਕਸ਼ਨ ਇਜ਼ ਕਾਲਡ ਐਜ਼ ਮਿਊਚੁਅਲਿਜ਼ਮ. ਓਕੇ ਬੱਚੇ, ਸੋ ਇਹਦੇ ਵਿੱਚ ਆਪਣੇ ਕੋਲ ਕਾਫੀ ਸਾਰੀਆਂ ਐਗਜ਼ਾਮਪਲਸ ਹੈਗੀਆਂ ਨੇ. ਐਗਜ਼ਾਮਪਲਸ ਕਰਨ ਤੋਂ ਪਹਿਲਾਂ ਇੱਕ ਵਰਡ ਹੈ ਬੱਚਿਓ, ਦਿਸ ਇਜ਼ ਕਾਲਡ ਐਜ਼ ਸਿੰਬਾਇਓਸਿਸ. ਸੋ ਜਿਹੜੀ ਸਿੰਬਾਇਓਸਿਸ ਹੈ ਦੈਟ ਇਜ਼ ਅ ਕਾਈਂਡ ਆਫ ਮਿਊਚੁਅਲ ਇੰਟਰਰਿਲੇਸ਼ਨਸ਼ਿਪ ਐਂਡ ਸਿੰਬਾਇਓਸਿਸ ਦੇ ਵਿੱਚ ਦੋ ਚੀਜ਼ਾਂ, ਦੋ ਜਿਹੜੀਆਂ ਸਪੀਸ਼ੀਜ਼ ਆ ਉਹ ਇਕੱਠੀਆਂ ਰਹਿੰਦੀਆਂ ਨੇ. ਐਂਡ ਜੇ ਮਿਊਚੁਅਲਿਜ਼ਮ ਅਤੇ ਸਿੰਬਾਇਓਸਿਸ ਨੂੰ ਦੇਖਿਆ ਜਾਵੇ ਕੰਪੇਅਰ ਕਰਕੇ, ਸੋ ਇੱਥੇ ਸਿੰਬਾਇਓਸਿਸ ਦੇ ਵਿੱਚ ਦੋ ਚੀਜ਼ਾਂ ਅਲੱਗ ਹੋ ਸਕਦੀਆਂ ਨੇ ਪਰ ਮਿਊਚੁਅਲਿਜ਼ਮ 'ਚ ਅਲੱਗ ਨਹੀਂ ਹੁੰਦੀਆਂ. ਮਿਊਚੁਅਲਿਜ਼ਮ ਇੱਕ ਓਬਲੀਗੇਟਰੀ ਟਾਈਪ ਦੀ ਐਸੋਸੀਏਸ਼ਨ ਹੈ ਜਿੱਥੇ ਉਹ ਦੋਵੇਂ ਇਕੱਠੀਆਂ ਹੀ ਰਹਿੰਦੀਆਂ ਨੇ, ਠੀਕ ਹੈ. ਐਂਡ ਸਿੰਬਾਇਓਸਿਸ 'ਚ ਉਹ ਚੀਜ਼ਾਂ ਅਲੱਗ ਹੋ ਸਕਦੀਆਂ. ਸੋ ਜਿਹੜੀ ਮਿਊਚੁਅਲਿਜ਼ਮ ਹੈ ਉਹ ਸਿੰਬਾਇਓਸਿਸ ਦੀ ਇੱਕ ਟਾਈਪ ਦੀ ਐਕਸਟ੍ਰੀਮ ਕੰਡੀਸ਼ਨ ਹੈ. ਸੋ ਮਿਊਚੁਅਲਿਜ਼ਮ ਇਜ਼ ਦਾ ਐਕਸਟ੍ਰੀਮ ਕੰਡੀਸ਼ਨ ਆਫ ਸਿੰਬਾਇਓਸਿਸ ਜਿਹਦੇ ਵਿੱਚ ਕਿ ਦੋ ਸਪੀਸ਼ੀਜ਼ ਕਦੀ ਵੀ ਅਲੱਗ ਹੋਣ ਬਾਰੇ ਸੋਚ ਵੀ ਨਹੀਂ ਸਕਦੀਆਂ, ਉਹ ਹਮੇਸ਼ਾ ਇਕੱਠੀਆਂ ਰਹਿੰਦੀਆਂ ਨੇ. ਸੋ ਦਿਸ ਇਜ਼ ਮਿਊਚੁਅਲਿਜ਼ਮ. ਓਕੇ, ਨਾਓ ਵੀ ਆਰ ਟੇਕਿੰਗ ਅਪ some examples of the mutualism. So ਬੱਚਿਓ examples ਦੇ ਵਿੱਚ I am taking the very first type, the A type. So ਇਹ ਕੀ ਹੈ? Mutualism in between like animal and animal. That means mutualism between two animal species, I should say. ਸੋ ਬੱਚਿਓ ਜੇ ਜਿੱਥੇ ਵੀ ਦੋ ਐਨੀਮਲ ਆਪਸ ਦੇ ਵਿੱਚ ਮਿਊਚੁਅਲਿਜ਼ਮ ਕਰਦੇ ਆ ਉਹਦੀ ਐਗਜ਼ਾਮਪਲ ਇਹ ਵਾਲਾ ਫਸਟ ਟਾਈਪ ਹੈਗੀ ਆ ਵਿਚ ਇਜ਼ ਦਾ ਮਿਊਚੁਅਲਿਜ਼ਮ ਬਿਟਵੀਨ ਐਨੀਮਲ ਐਂਡ ਐਨੀਮਲ. ਸੋ ਇੱਥੇ ਬੱਚਿਓ ਇੱਕ ਐਗਜ਼ਾਮਪਲ ਹੈਗੀ ਆ. ਦਿਸ ਇਜ਼ ਦੀ ਮਿਊਚੁਅਲਿਜ਼ਮ ਬਿਟਵੀਨ ਅ ਪ੍ਰੋਟੋਜ਼ੋਨ ਵਿਚ ਇਜ਼ ਕਾਲਡ ਐਜ਼ ਟ੍ਰਾਈਕੋਨਿੰਫਾ.
So this is a protozoan, which is Trichonympha. It should be in like italics, and it should not be capital actually. So this ਇਹ ਜਿਹੜਾ ਬੱਚਿਓ ਜਿਹੜਾ protozoan ਹੈ Trichonympha, actually it is a symbiont. It is a like living inside the intestine of a white ant, termite. So it is living in the intestine of a termite. So that is a kind of relationship between the two. So ਜਿਹੜੀ ant ਹੈ, ਇਹ ਬੱਚਿਓ ਜਿਹੜੀ termite ant ਹੈ, that provides the food and shelter to the protozoan. ਉਹਨੂੰ food ਦਿੰਦੀ ਹੈ, shelter ਵੀ ਦਿੰਦੀ ਹੈ, ਤੇ in turn ਜਿਹੜਾ protozoan ਹੈ ਉਹ ਬੱਚਿਓ ਉਹਨੂੰ cellulase enzyme ਦਿੰਦਾ. So this is the kind of interrelationship. So ਜਦੋਂ ਵੀ ਐਂਟ ਕੋਈ ਵੁੱਡ ਖਾਂਦੀ ਹੈ, ਟਰਮਾਈਟ ਤੁਹਾਨੂੰ ਪਤਾ ਸਿਉਂਕ ਹੈ, ਇਹ ਲੱਕੜ ਨੂੰ ਪੈ ਜਾਂਦੀ ਹੈ ਤੇ ਲੱਕੜ ਨੂੰ ਸਾਰੀ ਨੂੰ ਖਾ ਜਾਂਦੀ ਹੈ, ਐਂਡ ਇਹਨੂੰ ਵੁੱਡ ਨੂੰ ਡਾਈਜੈਸਟ ਕਰਨ ਵਾਸਤੇ ਚਾਹੀਦੀ ਹੁੰਦੀ ਹੈ ਸੈਲੂਲੇਸ. ਉਹ ਸੈਲੂਲੇਸ ਐਂਜ਼ਾਈਮ ਕਿੱਥੋਂ ਮਿਲਦਾ? ਫਰੋਮ ਦਾ ਟ੍ਰਾਈਕੋਨਿੰਫਾ. ਐਂਡ ਟ੍ਰਾਈਕੋਨਿੰਫਾ ਉਹਦੇ ਵਿੱਚ ਰਹਿੰਦੀ ਹੈ ਇਨ ਦਾ ਇੰਟੈਸਟੀਨ ਆਫ ਦੀ ਟਰਮਾਈਟ, ਐਂਡ ਉੱਥੇ ਉਹਨੂੰ ਫੂਡ ਤੇ ਸ਼ੈਲਟਰ ਮਿਲਦਾ. ਸੋ ਦਿਸ ਇਜ਼ ਕਾਈਂਡ ਆਫ ਐਨੀਮਲ ਇੰਟਰੈਕਸ਼ਨ. ਸੋ ਇਹਦੇ ਵਿੱਚ ਬੱਚਿਓ ਦੂਜੀ ਜਿਹੜੀ ਐਗਜ਼ਾਮਪਲ ਆ, I should take like small b, that can be taken as the first example, A. Okay, next example is ant aphid interaction. So there are some kind of ants which pick up the aphids or the eggs of the aphids from the surface of the green plants. So ਇਹ ਕੀ ਕਰਦੀਆਂ ਜਿਹੜੀਆਂ ants ਨੇ, ਇਹ aphids ਨੂੰ ਆਪਣੇ ਨੈਸਟ ਦੇ ਵਿੱਚ ਲੈ ਆਉਂਦੀਆਂ ਨੇ. ਸੋ ਜਿਹੜੀਆਂ ants ਨੇ ਉਹ aphids ਜਾਂ aphids ਦੇ eggs ਨੂੰ ਇਕੱਠਾ ਕਰਦੀਆਂ ਨੇ, ਉਹ ਆਪਣੇ ਉਹਨਾਂ ਦੇ ਘਰ ਦੇ ਵਿੱਚ ਲੈ ਆਉਂਦੀਆਂ ਨੇ ਉਹਨਾਂ ਨੂੰ. ਜਿਹੜੀਆਂ ants ਨੇ ਉਹ एफिड ਦੇ ਡਾਈਜੈਸਟਿਵ ਵੇਸਟ ਨੂੰ ਯੂਜ਼ ਕਰਦੀਆਂ ਨੇ ਐਜ਼ देयर ਫੂਡ. ਇਹਦਾ ਮਤਲਬ ਹੈ ਜਿਹੜਾ एफिड ਆ ਉਹ ਜੋ ਡਾਈਜੈਸਟਿਵ ਐਕਸਕ੍ਰੀਸ਼ਨ ਜਾਂ ਤੁਸੀਂ ਕਹਿ ਸਕਦੇ ਹੋ ਵੇਸਟ ਪ੍ਰੋਡਿਊਸ ਕਰਦਾ, ਉਹ ਐਂਟਸ ਦਾ ਫੂਡ ਹੈ. ਇਟ ਇਜ਼ ਦਾ ਫੂਡ ਫॉर ਦਾ ਐਂਟਸ. ਇਸ ਕਰਕੇ ਐਂਟਸ ਉਹਨਾਂ ਨੂੰ ਚੁੱਕ ਕੇ ਆਪਣੇ ਘਰਾਂ ਦੇ ਵਿੱਚ ਲੈ ਆਉਂਦੀਆਂ ਨੇ. ਠੀਕ ਹੈ, ਜਿਹੜੇ एफिड ਨੇ ਉਹ ਉਹਨਾਂ ਦੇ ਘਰਾਂ ਦੇ ਵਿੱਚ ਰਹਿੰਦੇ ਆ, ਐਂਟਸ ਦੇ ਸ਼ੈਲਟਰਸ ਦੇ ਵਿੱਚ. ਉੱਥੇ ਬੱਚੇ ਉਹ ਆਮ ਤੌਰ 'ਤੇ ਜਿਹੜੀਆਂ ਐਂਟਸ ਹੁੰਦੀਆਂ ਉਹ ਪਲਾਂਟਸ ਦੀਆਂ ਜੜ੍ਹਾਂ ਦੇ ਵਿੱਚ ਆਪਣਾ ਘਰ ਬਣਾਉਂਦੀਆਂ. ਸੋ ਜਿਹੜੇ एफिड ਹੁੰਦੇ ਨੇ ਉਹ ਉੱਥੋਂ ਆਪਣੀ ਨਰਿਸ਼ਮੈਂਟ ਲੈਂਦੇ ਨੇ ਫਰੋਮ ਦੀ ਰੂਟਲੈਟਸ ਆਫ ਦੀ ਪਲਾਂਟਸ. ਸੋ एफिड्स ਨੂੰ ਵੀ ਫਾਇਦਾ ਹੋ ਜਾਂਦਾ, एफिड ਨੂੰ ਉੱਥੇ ਫੂਡ ਮਿਲ ਜਾਂਦਾ, ਤੇ ਜਿਹੜੇ एफिड ਵੇਸਟ ਪ੍ਰੋਡਿਊਸ ਕਰਦੇ ਆ ਉਹ ਐਂਟਸ ਵਾਸਤੇ ਇੱਕ ਅੱਛਾ ਫੂਡ ਆ. So this is again an animal and animal interaction. Okay, bachcho, so now we have the B type of interaction, ਜਿਹੜੀ ਕਿ ਹੈਗੀ ਆ plant and animal ਦੇ ਵਿਚਕਾਰ. So it is not between animal and animal, it is between plant and animal. So ਇੱਥੇ ਬੱਚਿਓ ਕਾਫੀ ਸਾਰੀਆਂ examples ਹੈਗੀਆਂ. So have you heard of I'm just taking example A, so it should be small a. So example is of ZOOSQUARE. So it is found as a mutualistic animal in the cytoplasm of the Paramecium berseria. ठीक है, so ZOOSQUARE ਦੀ example ਹੋ ਸਕਦੀ ਹੈ. Then ZOOXanthella ਇਹਦੀ ਵੀ example ਆ, ਇਹਦੇ ਵਿੱਚ ਆ ਸਕਦੀ ਹੈ. This is one of the more examples for the plant and animal interaction. So it is found as a symbiont in the cells of the mollusk. So a mollusk ਦੇ ਵਿੱਚ present ਹੁੰਦਾ ZOOXanthella. So ਜਿਹੜਾ ZOOSQUARE it is present in the Paramecium. So this is a kind of mutualistic interaction between the two. So it is present in the Paramecium, whereas the
zooxanthella, it is present in the mollusk. Now, second, we have the example in this category is with the yucca plant and the moth. It is called as the yucca moth. Yucca plant and yucca moth. ਤੇ ਦੋਵਾਂ ਦੀ ਜਿਹੜੀ ਇੰਟਰੈਕਸ਼ਨ ਆ ਬੱਚਿਓ, ਇਹ ਦਿਸ ਇਜ਼ ਅ ਕਾਈਂਡ ਆਫ ਮਿਊਚੁਅਲਿਸਟਿਕ ਰਿਲੇਸ਼ਨਸ਼ਿਪ। ਸੋ ਇੱਥੇ ਕੀ ਹੁੰਦਾ ਹੈ, ਜਿਹੜੀ ਫੀਮੇਲ ਯੱਕਾ ਮੌਥ ਹੈ ਇਹ ਪੋਲਨਸ ਨੂੰ ਕਲੈਕਟ ਕਰਦੀ ਹੈ, ਐਂਡ ਇਹ ਜਿਹੜੀ ਮੌਥ ਸੀਗੀ ਇਹ ਆਪਣੇ ਐਗਸ ਨੂੰ ਉੱਥੇ ਜਿਹੜਾ ਫਲਾਰ ਹੈਗਾ ਯੱਕਾ ਪਲਾਂਟ ਉਹਦੀ ਓਵਰੀ ਦੇ ਉੱਪਰ ਡਿਪੋਜ਼ਿਟ ਕਰ ਦਿੰਦੀ ਹੈ। ਠੀਕ ਹੈ, ਸੋ ਜਿਹੜੇ ਪੋਲਨਸ ਨੇ ਉਹ ਸਟਿਗਮਾ ਦੇ ਉੱਪਰ ਪਾਏ ਜਾਂਦੇ ਨੇ। ਸੋ ਬੜੀ ਇੱਕ ਸਿੰਪਲ ਜੀ ਗੱਲ ਹੈ ਕਿ ਪੋਲੀਨੇਸ਼ਨ ਕਰਵਾਉਂਦੀ ਹੈ ਯੱਕਾ ਪਲਾਂਟ ਦੀ। ਪੋਲੀਨੇਸ਼ਨ ਦੇ ਵਿੱਚ ਯੱਕਾ ਮੌਥ ਹੈਲਪ ਕਰਦੀ ਹੈ। ਇਹ ਪੋਲਨਸ ਨੂੰ ਇੱਕ ਫੁੱਲ ਤੋਂ ਚੁੱਕ ਕੇ ਦੂਜੇ ਫੁੱਲ ਦੇ ਸਟਿਗਮਾ ਦੇ ਉੱਪਰ ਰੱਖ ਦਿੰਦੀ ਹੈ। ਦਿਸ ਇਜ਼ ਜਸਟ ਪੋਲੀਨੇਸ਼ਨ। ਬਟ ਉਹਦੇ ਨਾਲ ਹੀ ਜਿਹੜੇ ਆਪਣੇ ਐਗਸ ਨੇ ਉਹ ਵੀ ਬੱਚਿਓ ਲੇ ਕਰ ਦਿੰਦੀ ਹੈ ਇਨ ਦੀ ਓਵਰੀ ਆਫ ਦੀ ਫਲਾਵਰ। ਸੋ ਉੱਥੇ ਜਦੋਂ ਇਹਦੇ ਐਗਸ ਦੇ ਵਿੱਚੋਂ ਲਾਰਵੀ ਨਿਕਲਦੇ ਨੇ, ਉਹ ਲਾਰਵੇ ਜਿਹੜੇ ਨੇ ਉਹ ਬੱਚਿਓ ਉਹ ਫੀਡ ਕਰਦੇ ਆ ਔਨ ਸਮ ਆਫ ਦੀ ਓਵਿਊਲਸ ਆਫ ਦੀ ਪਲਾਂਟ। ਸੋ ਦਿਸ ਇਜ਼ ਅ ਵੈਰੀ ਇੰਪੋਰਟੈਂਟ ਰਿਲੇਸ਼ਨਸ਼ਿਪ। ਸੋ ਜਿਹੜੀ ਯੱਕਾ ਮੌਥ ਹੈ, ਮੈਂ ਇਹਨੂੰ ਥੋੜ੍ਹਾ ਜਿਹਾ ਸਿੰਪਲੀਫਾਈ ਕਰਦਾ। ਯੱਕਾ ਮੌਥ ਆਪਣੇ ਐਗਸ ਲੇ ਕਰਦੀ ਹੈ ਇਨ ਦੀ ਓਵਰੀ ਆਫ ਦੀ ਪਲਾਂਟ। ਸੋ ਉੱਥੋਂ ਜਦੋਂ ਲਾਰਵੇ ਡਿਵੈਲਪ ਹੁੰਦੇ ਨੇ ਉਹ ਓਵਿਊਲਸ ਨੂੰ ਖਾ ਕੇ ਵੱਡੇ ਹੋ ਜਾਂਦੇ ਆ। ਠੀਕ ਹੈ, ਸੋ ਦੇ ਲਾਰਵੇ ਦੇ ਗਰੋ ਆਫਟਰ ਟੇਕਿੰਗ ਦੀ ਓਵਿਊਲਸ, ਐਂਡ ਹੌਲੀ ਹੌਲੀ ਜਿਹੜੇ ਪਲਾਂਟ ਦੇ ਵਿੱਚੋਂ ਉਹਦੇ ਅਡਲਟ ਨੇ ਜਿਹੜੇ ਉਹ ਬਣ ਕੇ ਨਿਕਲੇ ਆਉਂਦੇ ਨੇ। ਸੋ ਇਹਦਾ ਮਤਲਬ ਹੈ ਕਿ ਯੱਕਾ ਪਲਾਂਟ ਨੂੰ ਯੂਜ਼ ਕਰਦੀ ਹੈ ਯੱਕਾ ਮੌਥ ਆਪਣੇ ਲਾਈਫ ਸਾਈਕਲ ਨੂੰ ਅੱਗੇ ਚਲਾਉਣ ਵਾਸਤੇ। ਠੀਕ ਹੈ, ਬਾਕੀ ਦੇ ਜਿਹੜੇ ਵਿਊਲਸ ਨੇ ਜਿਹੜੇ ਬਚ ਜਾਂਦੇ ਆ, ਜਿਹੜੇ ਨਹੀਂ ਖਾਧੇ ਜਾਂਦੇ, ਉਹਨਾਂ ਤੋਂ ਉਹਦੇ ਸੀਡ ਬਣ ਜਾਂਦੇ ਆ। ਠੀਕ ਹੈ, ਸੋ ਯੱਕਾ ਪਲਾਂਟ ਨੂੰ ਯੱਕਾ ਮੌਥ ਤੋਂ ਕੀ ਫਾਇਦਾ ਕਿ ਉਹਦੀ ਪੋਲੀਨੇਸ਼ਨ ਹੋ ਜਾਂਦੀ ਹੈ, ਤੇ ਯੱਕਾ ਮੌਥ ਨੂੰ ਕੀ ਫਾਇਦਾ ਕਿ ਉਹਦੇ ਬੱਚੇ ਹੋ ਜਾਂਦੇ ਨੇ ਉਸ ਪਲਾਂਟ ਦੇ ਉੱਪਰ। ਸੋ ਦਿਸ ਇਜ਼ ਅ ਕਾਈਂਡ ਆਫ ਇੰਟਰੈਕਸ਼ਨ ਬਿਟਵੀਨ ਦੀ ਪਲਾਂਟ ਐਂਡ ਐਨੀਮਲ। ਨਾਓ ਨੈਕਸਟ ਆਈ ਐਮ ਟੇਕਿੰਗ ਅਪ ਦਿਸ ਇਜ਼ ਪੋਲੀਨੇਸ਼ਨ। ਸੋ ਪੋਲੀਨੇਸ਼ਨ ਬੱਚਿਓ ਜੇ ਦੇਖੀ ਜਾਵੇ, ਆਪਾਂ ਪੜ੍ਹਿਆ ਕਿ ਇਨਸੈਕਟਸ ਨਾਲ ਵੀ ਪੋਲੀਨੇਸ਼ਨ ਹੋ ਜਾਂਦੀ ਹੈ। ਠੀਕ ਹੈ, ਸੋ ਜਿਹੜੀ ਇਸ ਟਾਈਪ ਦੀ ਪੋਲੀਨੇਸ਼ਨ ਹੈ ਜਿਸ ਨੂੰ ਆਪਾਂ ਕਹਿੰਦੇ ਹਾਂ ਇੰਟੋਮੋਫਿਲੀ। ਠੀਕ ਹੈ, ਸੋ ਇਹ ਸਾਰੀ ਦੀ ਸਾਰੀ ਹੀ ਪਲਾਂਟ ਐਨੀਮਲ ਇੰਟਰੈਕਸ਼ਨ ਹੈ। ਓਕੇ ਬੱਚਿਓ, ਸੋ ਇਸ ਤੋਂ ਬਾਅਦ we have the third type of the interaction, which is the interaction between animal and bacteria. So this is the third category of the mutualism. So ਇਹਦੇ ਵਿੱਚ ਬੱਚਿਓ we have some examples also. So I'm just taking one example here. So example है, this is of Ruminococcus bacteria. So ये बच्चे symbiotic bacteria ने Ruminococcus, and they are found in the rumen part of the stomach of the cud chewing mammals. जिद्दां Ruminococcus है ਇਹ ਰਿਊਮਨ ਦੇ ਵਿੱਚ ਪਾਏ ਜਾਂਦੇ ਨੇ ਆਫ ਲਾਈਕ ਸ਼ੀਪ, ਇਟ ਕੈਨ ਬੀ ਲਾਈਕ ਇਨ ਗੋਟ, ਇਨ ਕੈਮਲ। ਸੋ ਇਹ ਕੀ ਕਰਦੇ ਆ, ਰਿਊਮਿਨੋਕੋਕਸ ਨੇ ਕੀ ਡਿਵੈਲਪ ਕਰਨੀ ਹੈ, ਇਟ ਵਿਲ ਡਿਵੈਲਪ ਲਾਈਕ ਸੈਲੂਲੋਸ। ਸੋ ਇਹ ਉਹਨੂੰ ਸੈਲੂਲੋਸ ਦੇਗਾ। ਐਂਡ ਰਿਊਮਨ ਦੇ ਵਿੱਚ ਤੁਹਾਨੂੰ ਪਤਾ ਵੀ ਜਿਹੜੇ ਪਲਾਂਟਸ ਹੁੰਦੇ ਨੇ ਉਹਨਾਂ ਨੂੰ ਡਾਈਜੈਸਟ ਕੀਤਾ ਜਾਂਦਾ ਵਿਦ ਦੀ ਹੈਲਪ ਆਫ ਦੀ ਸੈਲੂਲੇਸ ਇੰਜ਼ਾਈਮ। ਸੋ ਜਿਹੜਾ ਸੈਲੂਲੋਸ ਹੋਏਗਾ that will be digested by the enzyme cellulase,
ਐਂਡ ਉਹ ਬਣਾਏਗਾ ਰੂਮੀਨੋਕੋਕਸ ਟਾਈਪ ਆਫ ਬੈਕਟੀਰੀਆ। ਸੋ ਜਿੰਨੇ ਵੀ ਆਪਾਂ ਕਹਿੰਦੇ ਆ ਕਿ ਕੱਡ ਚੂਇੰਗ ਮੈਮਲਸ ਨੇ ਜਾਂ ਜਿੰਨੇ ਵੀ ਰਿਊਮੀਨੈਂਟਸ ਨੇ ਜਿਨ੍ਹਾਂ ਦੇ ਵਿੱਚ ਰਿਊਮਨ ਵਾਲਾ ਸਟਮਕ ਹੁੰਦਾ, ਉਹਦੇ ਵਿੱਚ ਬੱਚਿਓ ਸੈਲੂਲੇਸ ਐਂਜ਼ਾਈਮ ਇੱਕ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ। ਐਂਡ ਸਾਰਿਆਂ ਦੇ ਵਿੱਚ ਹੀ ਕੱਡ ਚੂਇੰਗ ਮੈਮਲਸ ਦੇ ਵਿੱਚ ਇਹ ਬਹੁਤ ਇੱਕ ਇੰਪੋਰਟੈਂਟ ਐਸੋਸੀਏਸ਼ਨ ਹੈ ਬਿਟਵੀਨ ਐਨੀਮਲ ਐਂਡ ਦੀ ਬੈਕਟੀਰੀਆ ਫॉर ਦੀ ਐਂਜ਼ਾਈਮ ਸੈਲੂਲੇਸ। ਸੋ ਬੱਚਿਓ ਬਹੁਤ ਸਾਰੇ ਹੋਰ ਟਾਈਪ ਦੇ ਬੈਕਟੀਰੀਆ ਵੀ ਹੋ ਸਕਦੇ ਨੇ, ਜਿੱਦਾਂ we can have lactobacillus, we can have streptococcus, we can have the bacterium clostridium। ਇਹ ਸਾਰੀਆਂ ਹੀ ਐਗਜ਼ਾਮਪਲਸ ਹੈ। ਰੂਮੀਨੋਕੋਕਸ ਇਜ਼ ਵਨ ਆਫ ਦੀ ਐਗਜ਼ਾਮਪਲ। ਸੋ ਤੁਸੀਂ ਕਾਫੀ ਸਾਰੇ ਬੈਕਟੀਰੀਆ ਦੇ ਸਕਦੇ ਹੋ ਜਿਹੜੇ ਕਿ ਇਹਨਾਂ ਮੈਮਲਸ ਦੇ ਵਿੱਚ ਜਾਂ ਹਰਬੀਵੋਰਸ ਮੈਮਲਸ ਦੇ ਵਿੱਚ ਪਾਏ ਜਾਂਦੇ ਨੇ। ਸੋ ਦਿਸ ਇਜ਼ ਐਨੀਮਲ ਬੈਕਟੀਰੀਆ ਮਿਊਚੁਅਲਿਜ਼ਮ। ਓਕੇ ਬੱਚਿਓ, ਨਾਓ ਵੀ ਹੈਵ ਦੀ fourth type of association, and this is between the plants and fungus। So this is the fourth type of interaction। So ਇੱਥੇ ਬੱਚਿਓ ਤੁਸੀਂ ਇੱਕ example ਪੜ੍ਹੀ ਹੋਣੀ ਹੈ, I hope so। These are the lichens। So ਬੱਚਿਓ ਜਿਹੜੀਆਂ lichens ਹੁੰਦੇ ਨੇ, ਇੱਕ ਐਸੋਸੀਏਸ਼ਨ ਹੁੰਦੀ ਹੈ, it is symbiotic interspecific association ਹੁੰਦੀ ਹੈ between a green alga which is called as a phycobiont। So I should write over here, so it is called the phycobiont plus, and next ਚੀਜ਼ ਹੈ ਜਿਹੜੀ ਉਹ ਹੈਗੀ ਆ ਬੱਚਿਓ ਫੰਗਸ। ਸੋ ਇਹਦਾ ਮਤਲਬ ਹੈ ਜਿਹੜਾ ਗ੍ਰੀਨ ਐਲਗਾ ਤੇ ਪਲੱਸ ਫੰਗਸ, ਇਹ ਦੋ ਚੀਜ਼ਾਂ ਮਿਲਾ ਕੇ ਲਾਈਕਨ ਬਣਦਾ। ਐਂਡ ਜਿਹੜਾ ਫੰਗਲ ਪਾਰਟ ਹੁੰਦਾ ਬੱਚਿਓ ਉਹਨੂੰ ਮਾਈਕੋਬਾਇਓਟ ਕਹਿੰਦੇ ਆ। ਇਟ ਇਜ਼ ਕਾਲਡ ਐਜ਼ ਮਾਈਕੋਬਾਇਓਟ। ਸੋ ਲਾਈਕਨਸ ਆਰ ਅ ਲਾਈਕ ਐਸੋਸੀਏਸ਼ਨ ਆਫ ਅ ਫਾਈਕੋਬਾਇਓਟ ਐਂਡ ਏ ਮਾਈਕੋਬਾਇਓਟ। ਸੋ ਜਿਹੜੀ ਕੋਰ ਹੁੰਦੀ ਆ ਆਫ ਦੀ ਲਾਈਕਨ, ਕੋਰ, it is actually of the green algal cells। so ਉਹ ਐਲਗਾ ਦੀ ਹੁੰਦੀ ਹੈ, ਉਹ ਫਾਈਕੋਬਾਇਓਟ ਦੀ ਹੁੰਦੀ ਹੈ। and this is comprising about 95% of the total biomass of the lichen। and ਇਹੀ ਉਹ ਪਾਰਟ ਹੈ ਜਿਹੜੇ ਫੋਟੋਸਿੰਥੇਸਿਸ ਵੀ ਕਰਦੇ ਆ ਆਪਣੇ ਵਾਸਤੇ। ਸੋ ਜਿਹੜੇ ਫੰਗਲ ਪਾਰਟ ਹੈਗਾ ਕੋਰ ਦੇ ਬਾਹਰ, ਜਿਹੜਾ ਫੰਗਲ ਪਾਰਟ ਹੈ, it is about like 5%। ਉਹ ਕਾਫੀ ਥੋੜਾ ਹੈਗਾ ਐਜ਼ ਕੰਪੇਅਰ ਟੂ ਦੀ ਐਲਗਾ। ਸੋ ਇਹ ਉਹਦੇ ਆਲੇ ਦੁਆਲੇ ਇੱਕ ਪ੍ਰੋਟੈਕਟਿਵ ਕਵਰ ਬਣਾ ਦਿੰਦਾ ਹੈ ਐਲਗਾ ਦੇ ਆਲੇ ਦੁਆਲੇ। ਸੋ ਇਹ ਉਹਨੂੰ ਮੋਇਸਚਰ ਵੀ ਪ੍ਰੋਵਾਈਡ ਕਰਦੇ ਨੇ, ਮਿਨਰਲ ਵੀ ਪ੍ਰੋਵਾਈਡ ਕਰਦੇ ਆ ਐਲਗਾ ਨੂੰ। ਸੋ ਜਿਹੜੀ ਫੰਗਸ ਹੈ ਇਹ ਉਹਨੂੰ ਥੋੜ੍ਹੀ ਪ੍ਰੋਟੈਕਸ਼ਨ ਦਿੰਦੀ ਹੈ ਐਲਗਾ ਨੂੰ, ਸੈਂਟਰਲ ਐਲਗਾ ਨੂੰ, ਕੋਰ ਨੂੰ। ਇਹ ਉਹਨੂੰ ਮੋਇਸਚਰ ਵੀ ਦਿੰਦੀ ਹੈ ਐਂਡ ਇਹ ਉਹਨੂੰ ਮਿਨਰਲ ਵੀ ਦਿੰਦੀ ਹੈ। ਸੋ ਜਿਹੜੇ ਇਹ ਦੋ ਪਾਰਟਨਰ ਨੇ ਬੱਚਿਓ, ਐਲਗਾ ਤੇ ਫੰਗਸ, ਇਹ ਦੋਵੇਂ ਇਕੱਠੇ ਰਹਿੰਦੇ ਆ। ਠੀਕ ਹੈ ਬੱਚਿਓ। ਐਂਡ ਇਹ ਇੰਨੇ ਜ਼ਿਆਦਾ ਇੰਟੀਗ੍ਰੇਟਡ ਹੁੰਦੇ ਨੇ ਇੱਕ ਦੂਜੇ ਨਾਲ, ਇੰਨੇ ਜ਼ਿਆਦਾ ਮਿਊਚੁਅਲਿਸਟਿਕ ਰਿਲੇਸ਼ਨ ਦੇ ਵਿੱਚ ਨੇ ਕਿ ਇਹਨੂੰ ਇੱਕ ਟਾਈਪ ਦਾ ਥਰਡ ਆਰਗੇਨਿਜ਼ਮ ਮੰਨਿਆ ਜਾਂਦਾ ਲਾਈਕਨਸ ਨੂੰ। ਠੀਕ ਹੈ। ਸੋ ਇਹਦੇ ਵਿੱਚ ਐਲਗਾ ਆਪਣੀ ਜ਼ਿਆਦਾ ਸੁਪੀਰੀਓਰਿਟੀ ਨਹੀਂ ਦਿਖਾਉਂਦਾ, ਫੰਗਸ ਵੀ ਆਪਣੀ ਸੁਪੀਰੀਓਰਿਟੀ ਨਹੀਂ ਦਿਖਾਉਂਦੀ। ਇਹ ਦੋਵੇਂ ਇਕੱਠੇ ਇੱਕ ਤੀਜੇ ਐਨੀਮਲ ਨੂੰ ਲਾਈਕ ਬਣਾ ਦਿੰਦੇ ਨੇ, ਜਿਹਨੂੰ ਆਪਾਂ ਲਾਈਕਨ ਕਹਿੰਦੇ ਆ। ਸੋ ਬੱਚਿਓ, ਦਿਸ ਇਜ਼ ਅ ਵੈਰੀ ਇੰਪੋਰਟੈਂਟ ਯੂ ਕੈਨ ਸੇ ਐਗਜ਼ਾਮਪਲ ਆਫ ਦੀ ਪਲਾਂਟ ਐਂਡ ਦਾ ਫੰਗਸ ਇੰਟਰ ਰਿਲੇਸ਼ਨਸ਼ਿਪ। ਨੈਕਸਟ ਬੱਚਿਓ ਜਿਹੜੀ ਐਗਜ਼ਾਮਪਲ ਹੈਗੀ ਆ, ਦਿਸ ਇਜ਼ ਆਫ ਮਾਈਕੋਰਾਈਜ਼ਾ। ਸੋ ਬੱਚਿਓ ਜਿਹੜਾ ਮਾਈਕੋਰਾਈਜ਼ਾ ਹੈਗਾ, it is representing an interaction between a fungus and the roots of the higher plants। So I am just writing HP for higher plants। So mycorrhiza ਕੀ ਹੈ? It is the association of a fungus with the roots of the higher plants।
सो हायर प्लांट्स की एग्जाम्पल कोई भी हो सकती है, कोनस, पाइनस और एनीथिंग। सो जिहड़ियां रूट्स ने वो बच्चे फंगस नूं फूड प्रोवाइड करदियां, वो शैल्टर भी प्रोवाइड करदियां। जिहड़ी फंगस आ वो बच्चे एब्जॉर्प्शन ऑफ वाटर, न्यूट्रीएंट्स ਦੇ ਵਿੱਚ ਹੈਲਪ ਕਰਦੀ ਹੈ ਪਲਾਂਟ ਨੂੰ। ਸੋ ਇਸ ਕਰਕੇ ਦੋਵੇਂ ਹੀ ਮਿਊਚੁਅਲਿਸਟਿਕ ਰਿਲੇਸ਼ਨਸ਼ਿਪ ਦੇ ਵਿੱਚ ਹੈਗੇ ਆ। ਸੋ ਜਿਹੜੀ ਫੰਗਸ ਆ ਉਹ ਕੁਝ ਐਂਟੀਬਾਇਓਟਿਕਸ ਵੀ ਸਕਰੀਟ ਕਰਦੀ ਹੈ। ਸੋ ਇਹ ਬਹੁਤ ਇੱਕ ਇੰਪੋਰਟੈਂਟ ਚੀਜ਼ ਆ। ਸੋ ਇੱਕ ਟਾਈਪ ਦੀ ਕੈਮੀਕਲ ਪ੍ਰੋਟੈਕਸ਼ਨ ਵੀ ਮਿਲਦੀ ਹੈ ਟੂ ਦੀ ਹਾਇਰ ਪਲਾਂਟਸ। ਸੋ ਇਹ ਜਿਹੜਾ ਮਾਈਕੋਰਾਈਜ਼ਾ ਹੈਗਾ ਇਹ ਲਾਈਕ ਇੱਕ ਬਹੁਤ अच्छी पॉजिटिव इंटरैक्शन हैगी है इन बिटवीन दी रूट्स एंड दी फंगस। तो बच्चों दोज वर दी एग्जांपल्स ऑफ दी प्लांट एंड फंगस म्यूचुअलिज्म। नाउ आई एम जस्ट टेकिंग द लास्ट पार्ट विच इज़ द ई टाइप ऑफ एसोसिएशन एंड दिस इज़ बिटवीन दी प्लांट्स एंड बैक्टीरिया। सो पहली सीगी प्लांट्स एंड फंगस, ਹੁਣ ਹੈਗੀ ਹੈ ਪਲਾਂਟਸ ਐਂਡ ਬੈਕਟੀਰੀਆ। ਸੋ ਇਫ ਆਈ ਐਮ ਜਸਟ ਟੇਕਿੰਗ ਦਿਸ ਐਸੋਸੀਏਸ਼ਨ, ਸੋ ਵੀ ਹੈਵ ਲਾਈਕ ਵਨ ਵੈਰੀ ਗੁੱਡ ਐਗਜ਼ਾਮਪਲ ਆਫ ਨਾਈਟ੍ਰੋਜਨ ਫਿਕਸਿੰਗ ਬੈਕਟੀਰੀਆ। ਸੋ ਬੱਚਿਓ ਇਹ ਆਪਾਂ ਸਭ ਨੂੰ ਪਤਾ ਕਿ ਜਿਹੜੀਆਂ ਨੋਡੂਲੇਟਿਡ ਰੂਟਸ ਹੁੰਦੀਆਂ ਨੇ ਉਹਨਾਂ ਦੇ ਅੰਦਰ ਬੈਕਟੀਰੀਅਲ ਐਸੋਸੀਏਸ਼ਨਸ ਹੁੰਦੀਆਂ, ਜਿੱਦਾਂ ਕਿ ਤੁਸੀਂ ਸੁਣਿਆ ਹੋਣਾ ਰਾਈਜ਼ੋਬੀਅਮ। ਸੋ ਜਿਹੜਾ ਰਾਈਜ਼ੋਬੀਅਮ ਹੈ वो की करदा, राइजोबियम it like converts the nitrogen into nitrites। so ਉਹਨੂੰ ਫਿਕਸ ਕਰ ਦਿੰਦਾ, ਐਟਮੋਸਫੇਰਿਕ ਨਾਈਟ੍ਰੋਜਨ ਨੂੰ ਇਹ ਨਾਈਟਰਾਈਟਸ ਦੇ ਵਿੱਚ ਫਿਕਸ ਕਰ ਦਿੰਦਾ। ਐਂਡ ਜਿਹੜੇ ਨਾਈਟਰਾਈਟਸ ਨੇ ਉਹ ਅੱਗੇ ਨਾਈਟ੍ਰੇਟਸ ਦੇ ਵਿੱਚ ਕਨਵਰਟ ਹੋ ਜਾਂਦੇ ਆ। ਐਂਡ ਜਿਹੜੇ ਨਾਈਟ੍ਰੇਟ ਨੇ ਦੇ ਕੈਨ ਬੀ ਟੇਕਨ ਅਪ ਬਾਈ ਦੀ ਰੂਟਸ। ਸੋ ਇਹਦਾ ਮਤਲਬ ਹੈ ਕਿ ਜਿਹੜਾ ਰਾਈਜ਼ੋਬੀਅਮ ਹੈ, ਜਿਹੜੇ ਬੈਕਟੀਰੀਆ ਨੇ ਉਹ ਪਲਾਂਟਸ ਦੀਆਂ ਰੂਟ ਨੋਡਿਊਲਸ ਦੇ ਵਿੱਚ ਪਏ ਨੇ ਐਂਡ ਉਹ ਐਟਮੋਸਫੇਰਿਕ ਨਾਈਟ੍ਰੋਜਨ ਨੂੰ ਨਾਈਟ੍ਰੇਟ 'ਚ ਕਨਵਰਟ ਕਰ ਦਿੰਦੇ ਆ। ਉਹ ਨਾਈਟ੍ਰੇਟ ਫਿਰ ਰੂਟ ਲੈ ਸਕਦੀ ਆ। ਇਹਦਾ ਮਤਲਬ ਇਹਨਾਂ ਬੈਕਟੀਰੀਆ ਨੇ ਐਟਮੋਸਫੇਰਿਕ ਨਾਈਟ੍ਰੋਜਨ ਨੂੰ ਪਲਾਂਟਸ ਨੂੰ ਪ੍ਰੋਵਾਈਡ ਕਰਵਾਤਾ ਐਜ਼ ਅ ਨਾਈਟ੍ਰੇਟਸ। ਸੋ ਇਹ ਪਲਾਂਟ ਵਾਸਤੇ ਇੱਕ ਬਹੁਤ ਫਾਇਦੇ ਵਾਲੀ ਗੱਲ ਆ। ਠੀਕ ਹੈ। ਸੋ ਇੱਕ ਇੰਜ਼ਾਈਮ ਬੱਚਿਓ ਪਾਇਆ ਗਿਆ ਨਾਈਟ੍ਰੋਜਨ ਫਿਕਸੇਸ਼ਨ ਵਾਸਤੇ ਵਿਚ ਇਜ਼ ਕਾਲਡ ਐਜ਼ ਨਾਈਟ੍ਰੋਜੀਨੇਜ਼। ਨਾਈਟ੍ਰੋਜੀਨੇਜ਼। ਸੋ ਇਹ ਇੰਜ਼ਾਈਮ ਹੈ, ਇਹ ਆਪਰੇਟ ਕਰਦਾ ਇਨ ਐਨਐਰੋਬਿਕ ਕੰਡੀਸ਼ਨਸ ਐਂਡ ਇੱਕ ਰੈਡ ਕਲਰ ਲਾਈਕ ਪਿਗਮੈਂਟ ਹੁੰਦੀ ਹੈ, ਇਟ ਇਜ਼ ਕਾਲਡ ਐਜ਼ ਲੈਗ ਹੀਮੋਗਲੋਬਿਨ। ਐਂਡ ਇਹ ਆਕਸੀਜਨ ਸਕਵੈਂਜਰ ਦਾ ਕੰਮ ਕਰਦੀ ਹੈ ਉਸ ਟਾਈਮ ਦੇ ਉੱਪਰ। ਸੋ ਇਹ ਜਿਹੜਾ ਬੈਕਟੀਰੀਅਲ ਐਸੋਸੀਏਸ਼ਨ ਹੈ ਇਹ ਬਹੁਤ ਹੈਲਪ ਕਰਦੀ ਹੈ ਇਨ ਫਿਕਸਿੰਗ ਦ ਨਾਈਟਰਾਈਟਸ ਐਂਡ ਦੀ ਨਾਈਟ੍ਰੇਟਸ ਇਨ ਦਾ ਪਲਾਂਟਸ। ਸੋ ਬੱਚਿਓ ਇੱਥੇ ਐਗਜ਼ਾਮਪਲ ਆ ਸਕਦੀ ਹੈ ਅਜ਼ੋਲਾ ਦੀ। ਦਿਸ ਇਜ਼ ਅ ਵਾਟਰ ਫੋਨ। ਅਤੇ ਜਿਹੜਾ ਨਾਈਟ੍ਰੋਜਨ ਫਿਕਸਿੰਗ ਬੈਕਟੀਰੀਆ ਹੈਗਾ ਅਜ਼ੂਲਾ ਦੇ ਵਿੱਚ ਉਹ ਬੱਚਿਓ ਹੈਗਾ ਸਾਈਨੋ ਬੈਕਟੀਰੀਅਮ। ਸੋ ਅਗੇਨ ਦਿਸ ਇਜ਼ one association between azolla and cyanobacterium. So they can be like anabina and the association is between anabina and the cycas. So this is cycas. ਤੇ ਇੱਕ ਐਗਜ਼ਾਮਪਲ ਹੋ ਸਕਦੀ ਹੈ in between the nostoc and the anthoceros. So these are the three more examples apart from the example of the rhizobium. So ये चार examples can give you the association between plants and bacteria. Okay ਬੱਚਿਓ, so ਇਹ ਮੇਜਰ 5 ਐਗਜ਼ਾਮਪਲਸ ਹੈਗੀਆਂ। ਇੱਕ ਐਗਜ਼ਾਮਪਲ ਜਿਹੜੀ ਕਿ ਹੋ ਸਕਦੀ ਹੈ ਇਨ ਬਿਟਵੀਨ ਐਨੀਮਲਸ ਐਂਡ ਫੰਗਸ।
ਇਹ ਵੀ ਬੱਚਿਓ ਐਸੋਸੀਏਸ਼ਨ ਪਾਈ ਗਈ ਆ। ਸੋ ਇੱਥੇ ਇੱਕ ਮੈਂ ਤੁਹਾਨੂੰ ਟਰਮ ਦੱਸੂਗਾ, ਦਿਸ ਇਜ਼ ਕਾਲਡ ਐਜ਼ ਦੀ ਫੰਗਲ ਗਾਰਡਨਸ। ਸੋ ਫੰਗਲ ਗਾਰਡਨਸ ਕੀ ਚੀਜ਼ ਹੈ ਕਿ ਜਿਹੜੀਆਂ ਟਰਮਾਈਟਸ ਹੁੰਦੀਆਂ ਨੇ ਬੱਚਿਓ, ਉਹ ਆਪਣੀ ਫੰਗਸ ਗਰੋ ਕਰਵਾਉਂਦੀਆਂ ਨੇ ਆਪਣੇ ਘਰਾਂ ਦੇ ਵਿੱਚ, ਆਪਣੇ ਚੈਂਬਰਸ ਦੇ ਵਿੱਚ। ਸੋ ਜਿਹੜੀਆਂ ਇਹ ਵਰਕਰ ਆਂਟਸ ਹੁੰਦੀਆਂ ਨੇ, ਦੇ ਕੱਟ ਸਮੋਲ ਪੀਸਿਸ ਆਫ ਗ੍ਰੀਨ ਲੀਵਸ ਆਫ ਸਮ ਪਲਾਂਟਸ। ਸੋ ਉਹ ਜਿਹੜੇ ਪਲਾਂਟਸ ਦੇ ਛੋਟੇ ਛੋਟੇ ਜਿਹੜੇ ਪਾਰਟਸ ਨੇ, ਉਹਨਾਂ ਨੂੰ ਡਿਪੋਜ਼ਿਟ ਕਰਦੀਆਂ ਨੇ ਆਪਣੇ ਨੈਸਟ ਦੇ ਵਿੱਚ। ਫਿਰ ਉਹਨਾਂ ਨੂੰ ਹੌਲੀ ਹੌਲੀ ਚਿਊ ਕਰਦੀਆਂ ਨੇ। ਜਦੋਂ ਇਹ ਪੀਸਿਸ ਨੂੰ ਚਿਊ ਕਰਦੀਆਂ, ਫਿਰ ਉਹਨਾਂ ਨੂੰ ਇਹ ਆਪਣੇ ਮੂੰਹ ਤੋਂ ਬਾਹਰ ਕੱਢਦੀਆਂ। ਚਿਊ ਕਰਨ ਤੋਂ ਬਾਅਦ, ਜਿਹਨੂੰ ਇੱਕ ਟਾਈਪ ਦੀ ਵੋਮਿਟਿੰਗ ਵੀ ਕਹਿੰਦੇ ਆ। ਸੋ ਦੇ ਵੋਮਿਟ ਆਊਟ ਦੋਜ਼ ਪਲਪੀ ਮਾਸਿਸ ਐਂਡ ਉਹਨੂੰ ਇਹ ਖੰਡਾ ਦਿੰਦੀਆਂ ਨੇ ਆਪਣੇ ਸਾਰੇ ਘਰ ਦੇ ਵਿੱਚ। ਐਂਡ ਜਿਹੜੇ ਐਂਟਸ ਦਾ ਐਕਸਕ੍ਰੀਟਾ ਹੁੰਦਾ, ਉਹ ਬੱਚਿਓ ਉਸ ਦੇ ਉੱਪਰ ਗਿਰਦਾ ਜਦੋਂ, ਤਾਂ ਉੱਥੇ ਜਿਹੜੀ ਫੰਗਸ ਹੈ ਉਹ ਗਰੋ ਕਰ ਜਾਂਦੀ ਹੈ। ਐਂਡ ਹੌਲੀ ਹੌਲੀ ਇਹ ਜਿਹੜਾ ਇੱਕ ਗਾਰਡਨ ਡਿਵੈਲਪ ਹੋ ਜਾਂਦਾ, ਜਿਹਨੂੰ ਕਿ ਫੰਗਲ ਗਾਰਡਨ ਕਹਿੰਦੇ ਆ। ਸੋ ਉੱਥੇ ਬਹੁਤ ਸਾਰੀਆਂ ਟਾਈਪ ਦੀਆਂ ਪ੍ਰੋਟੀਨਸ ਡੀਗਰੇਡ ਹੋ ਜਾਂਦੀਆਂ। ਉੱਥੇ ਡੀਗਰੇਡੇਸ਼ਨ ਕਰਨ ਵਾਸਤੇ ਜਿਹੜੀ ਫੰਗਸ ਹੈ ਉਹ ਹੈਲਪ ਕਰਦੀ ਹੈ। ਠੀਕ ਹੈ। ਸੋ ਇੱਦਾਂ ਦੀ ਜਿਹੜੀ ਐਸੋਸੀਏਸ਼ਨ ਹੈ, ਉਹ ਬਹੁਤ ਇੱਕ ਇੰਪੋਰਟੈਂਟ ਐਸੋਸੀਏਸ਼ਨ ਹੈ ਬਿਟਵੀਨ ਦੀ ਟਰਮਾਈਟਸ ਐਂਡ ਦੀ ਫੰਗਸ। ਸੋ ਦੀਜ਼ ਆਰ ਕਾਲਡ ਐਜ਼ ਦੀ ਫੰਗਲ ਗਾਰਡਨਸ। ਸੋ ਇੱਥੇ ਬੱਚਿਓ, ਜੇ ਤੁਸੀਂ ਇੰਨੀਆਂ ਕੁ ਚੀਜ਼ਾਂ ਐਕਸਪਲੇਨ ਕਰ ਦਿਓ ਇਨ ਦਾ ਮਿਊਚੁਅਲਿਜ਼ਮ, ਸੋ ਤੁਹਾਡਾ ਇੱਕ 5 ਨੰਬਰ ਦਾ ਫੁੱਲ ਫਲੈਜ ਕੁਐਸਚਨ ਪੂਰਾ ਹੋ ਜਾਂਦਾ। ਸੋ ਇਹ ਇੰਟਰ ਸਪੈਸੀਫਿਕ ਇੰਟਰ ਰਿਲੇਸ਼ਨਸ਼ਿਪਸ ਦੇ ਵਿੱਚ ਆਪਣੀ ਤੀਜੀ ਜਾਂ ਚੌਥੀ ਐਗਜ਼ਾਮਪਲ ਹੈਗੀ ਹੈ, ਮਿਊਚੁਅਲਿਜ਼ਮ। ਸੋ ਇਹ ਐਜ਼ ਸੱਚ ਤੁਹਾਨੂੰ ਇੱਕ ਬਿਗ ਕੁਐਸਚਨ ਆ ਸਕਦਾ। I hope you have understood the topic.